हाँ जी। अस्सलाम वालेकुम दोस्तों, की हाल है जनाब? ठीक हो? उम्मीद करना कि जनाब सारे दोस्त खैरियत नाल होसो। बर्तन वे दे वैसे अंदर बर्तन दिखा आज बहन चुआई लगू बर्तन दिखा चल शुरू कर ओदे वेख शुरू कर शुरू कर शुरू कर ओ ओदे भी चुआई है ले चल हाले खा ओ भी देख ले ओ भी चल शुरू कर ओ बर्तन चलो चल चुआई लावे किसे बर्तन इधर वेख इधर भाई को कौन चुआंदा ओदे मंज चल इधर ओदले ते आ हीर माई दा बच्चा ही कौन चुए सी बर्तन कार मुठा पे चल बात चुआ ओए हीर माई कौन चुए ना तो बर्तन दिखाओ उसको जा हां बर्तन दिखा बात ठीक है चोवो जी कोई चुए भी दे आ ओए हीर माज को कौन चुए सी बालिया बाला किथे ओए बाले को सादा फाड़ के बाले की ओए एक मिनट जो बने बात करा दे जो छेक दे धा दे मन धा दे ओए हीर दा बच्चा काटा हीर का बच्चा काटो जो है ना उन्हें बस थोड़े थोड़ा दे माचू शिकिया तो जल्दी से आपकी नहीं बनाऊंगी अरे भैया हर माई का लाल नहीं कर सकता हाँ जी बंदा 6 बजे बाद होया ਤੁਸੀਂ ਇਹਨਾਂ ਦਾ ਮਹਿਮਾਨ ਨੇ ਸਰ ਤੁਸੀਂ ਬੇਫਿਕਰ ਮੈਨੂੰ ਪਤਾ ਇਸ ਗੱਲ ਦਾ ਅੱਲਾਹ ਮਾਫ ਆਪਣੇ ਆਪਣੇ ਘਰ मैं बेफिक्र हो जाऊँ मैं इतों फारग हो जाऊँ मैं बहना कि मुझे ऐसे दुनिया ने कुछ चलते मैं वो भी इन्हें दिखाना मैं सोच देना असी जनाब 10 ते नहीं आए हैं, इतफाकन आए हैं तो मजन अगू चुवाई लगी खड़ी है जनाब। अलहमदुलिल्लाह अच्छी नस्ल में काम करन अच्छी ब्रीड ते काम करन ते पाकिस्तान दा नाम रोशन करन ते करना भी चाहिए बिल्कुल इन्हें गल्ला नाल काम ना करन अपना बनाना जगह बेचते हुए ना वो वजीर साहब उस गल ਨੂੰ ਛੱਡੋ ਇਹ ਭਾਈ ਦਾ ਹੁਕਮ ਹੈ ਤੁਹਾਨੂੰ ਮੈਂ ਪਹਿਲੇ ਤੇ ਰਸਲਾ ਹੀ ਮਿਲ ਜਾਣਾ ਅੰਡੇ ਵਾਲੇ बिल्कुल वीडियो बना सारा आज ने पांडा भी खा ले टाइम तो ਹੁੰਦਾ ਇਹਦੇ नहीं सर मेनू के सबक हां मेरे जम्मे ही वो तो मेरा ਜਿਹੜਾ ਸਾਰਾ ਪਤਾ ਉਹਨੂੰ ਤਾਂ ਸਾਰਾ ਪਤਾ ਨਾ ਤੁਸੀਂ ਗੱਲ ਕਰਨ ਦੀ ਕੀ ਲਿਖੋ ਕੀ ਸਮਝ ਨਹੀਂ माशाल्लाह कारगिल है हां माशाल्लाह बड़ा कमाल आ प्यारी है ना ए जनाब ओ मज जेड़ी खूबसूरती दे फर्स्ट आई है चुवाई चेक करनी है माशाल्लाह अगर भी झाड़ी बराबर हां
धार दे अगली साइड दे बस माशाल्लाह जी माई की चवाई चेक करनी है। बर्तन चाहो और बर्तन चाहो ये मेरी ਇਹ ਦੁੱਧ ਐਸ ਮਾਈ ਦਾ भाई जान इधर आ जाओ ना थोड़ा जा इधर आ जाओ पीछे आ जाओ ना ना पियर आवे थी ऐसे ऐसे राउंड तो मत पहले जो जल्दी और बर्तन दे इसको भाज के बिया बर्तन आ दे जल्दी करो जल्दी और जल्दी गाड़ी को पर लीज उल्टाइया पर लीज वही को उधर खाली कर दे कुछ नहीं थी ना तू कहना छोड़ दे जल्दी हो रहा
ਉਹਦੇ ਕੋਲ ਹੀ ਰੱਖ ਚਾ ਓਏ ਉੱਥੇ ਰੱਖ ਕੋਈ ਥਾਂ ਹੀ ਰੱਖ, ਪਾਗਲ ਤਾਂ ਨਹੀਂ। ਆ ਕਿਹੜੀ ਦਾ ਤੇ ਆ ਕਿਹੜੀ ਦਾ ਉਹਦੇ ਕੋਲ ਹੀ ਰੱਖ ਦੇ ਉੱਥੇ। ਯਾਰ ਮਾਰੀ ਵਰਗੀ ਜੋੜ ਕੇ ਚੋਵੇਂ ਪੂਰੀ ਕੰਬਲਿਆ ਸਾਰ ਚੱਲੇਗਾ ਚੋੜਦਾ ਅੱਛਾ ਮੈਂ ਜੋ ਅੱਗੇ 3 ਸ਼ੇਰ ਵਾਲੀਆਂ ਚੋਂਦੇ ਆ, ਹੁਣ 20-25 ਸ਼ੇਰ ਵਾਲੀ ਹੈ। ਚਾਚੂ ਕਾਲੇ ਖਾਂਦੇ ਜਿਹੜੇ ਉਹਨਾਂ ਦਾ ਸਵਾਦ ਲੈਣ ਵਾਸਤੇ ਨਾ ਇਹ ਸਵਾਦ ਆਪੇ ਹਾਂ ਇਹ ਤਾਂ ਬਹੁਤ ਦਾ ਸਵਾਦ ਹੈ। ਇੱਕ ਵਾਰੀ ਤਾਂ ਲੈ ਲਿਆ ਤੇ ਲੈ ਆਏਗਾ ਲੈ ਇਹ ਗੱਲ ਠੀਕ ਹੈ। ਥਣਨ ਛਿਕਦੇ ਬੜਾ ਨੇ। ਇੱਕ ਚੁਆਲੇ ਕਿਹੜੇ ਨੇ ਐਵੇਂ ਲਾ ਦਿੱਤੇ ਨੇ ਉਹ ਪੱਠਿਆਂ ਪੁੱਠਿਆਂ ਦੇ ਗਏ ਨਾ। ਓਏ ਇੱਕ ਜ਼ਮੀ ਤੇ ਕੰਡਾ ਤੱਲੇ ਚ ਆਓ। ਆ ਉਹਰਾ ਹੀ ਲੈ ਆਓ ਇੱਥੇ ਹੀ। ਉੱਥੇ ਉੱਥੇ ਰੱਖਦੇ ਆ, ਰੰਮੀ ਵੀ ਲਈ ਆਓ। ਰੱਖ ਲੈਨੇ ਆ ਸਾਰਾ। ਜਲਦੀ ਕਰੋ ਜਲਦੀ। ਚੂਈ ਕੇ ਤੇਰੀ ਮੱਝ ਕੰਡਾ ਤੇ ਰੰਬੀ ਉੱਥੇ ਰੱਖ। ਪੂਰਾ ਲੈ ਇਹਦਾ ਦੁੱਧ ਲੈ ਆ। ਨਹੀਂ ਉੱਥੇ ਹੀ ਰੱਖ ਲੈਨੇ ਉਹ ਉੱਥੇ ਖਲੋ ਜਾਓ ਨਾ ਭਾਈ। ਹਾਂ ਉੱਥੇ ਰੱਖ ਲਓ ਬਸ ਬਸ। ਓਏ ਇੱਕ ਵਾਰ ਪਹਿਲੇ ਮੱਛੀ ਪੂਰੀ ਚੁਆ ਲਓ। ਹਾਂ ਮੈਂ ਪੂਰੀਆਂ ਚੁਆ ਲਓ। ਪੂਰੀ ਚੁਆ ਲਓ ਪਹਿਲੇ। भाई ऊपर ना रखो, ड्रमिया ऊपर ना करके रखो। ਪਿਛਲੇ ਕੱਚੇ ਰੱਖੋ, ਪਿਛਲੇ ਕੱਚੇ जेगा पूरा रखो जे ਇੱਥੇ भाई रख ਬਾਈ ਇੱਥੇ ਰੱਖ। सीधे में से ਪੂਰਾ ਲਾਇਆ ਤੂੰ ਵੀ ਬਾਈ। ਆਦੀ ਮਾਈ ਦੇ ਲੈ ਆਵੇ ਜੀ। ਇਹ ਦੋਵੇਂ ਭਾਂਡੇ जाओ आपके भाई बेटा एक मिनट भाई एक मिनट ये कैमरे चलाई गए तू जरा आगे पीछे हो। ਹਾਂ ਅੱਗਾ ਪਿਛਾ ਹੋਇਆ ਤਾਂ ਦੁੱਧ ਬਦਲੀ ਜਾਸੀ। ओए तू छोड़ दे डंगा ਉਹ ਲੈ ਆ ਇਹਦੇ ਮੈਂ ਦਾ ਨਾਮ ਦੱਸ। ਪਿਆਰੀ ਪਿਆਰੀ ਦਾ ਉਹ ਲੈ ਆ। ਐਸ ਮਾਈ ਦਾ ਨਾਮ ਕੀ ਹੈ? ਉਹਦਾ ਨਾਮ ਹਸਨ ਦੱਸ। ਪਿਆਰੀ ਦਾ ਦੱਸ। ਪਾ ਦੇ ਉਹਦੇ ਪਿਆਰੀ ਦਾ। ਇਹ ਜਨਾਬ ਇਹ ਕੋਈ ਰੱਖ ਚਾਹੀਦਾ। ਪਿਆਰੀ ਮਾਈ ਦਾ ਦੁੱਧ ਹੈ ਜਿਹੜੀ ਕਿ ਜਨਾਬ ਫਸਟ ਆਈ ਹੈ ਖੂਬਸੂਰਤੀ ਦੇ ਵਿੱਚ। ਬਾਈ ਇੱਥੇ ਰੱਖ। ਇਹ ਦੁੱਧ ਕਿਹੜੀ ਵੱਡੀ ਪਿਆਰੀ। कागज कलम जवा लवा एक बंदा ਇਹ ਕਬੂਤਰੀ ਮਾਈ ਹੈ। ਉਹ ਦੋਵੇਂ ਦੇ। ए कमली दा दो बंदे ले ਕਮਲੀ ਮਾਈ ਦਾ ਦੁੱਧ ਲੈ। ਇਹ ਜੀ ਕਮਲੀ ਮਾਈ ਦਾ ਦੁੱਧ। ਪਾਇਆ ਖਰਾਬ ਤੇ ਆ ਜਿੰਦੀ ਕੋਲ ਆ ਮਾਜ ਕਮਲੀ ਕਾ ਚੋਈ ਉਹ ਤੂੰ ਹੀ ਕੋਲ ਆਏ ਤੇ ਭਾਈ ਕਿਸੇ ਨੂੰ ਬੁਲਾ ਜਾ ਆਪਾਂ ਕਾਫੀ ਅੱਲਾ ਦਿੱਤਾ ਜਬੇਲ ਉਹ ਸਾਹਿਬ ਕਿਹੜੀ ਚੋਈ ਹੈ? ਇਹਨਾਂ ਦੇ ਜਨਾਬ ਜ਼ੇਰੇ ਨਿਗਰਾਨੀ ਮੱਝਾਂ ਵੀ ਰਹੀ। ਹਾਂਜੀ ਡੋਲੀ ਮੈਂ ਦਾ ਵਿਖਾ। ਆ ਢੋਲੀ ਮਾਈ ਦਾ ਦੁੱਧ ਹੈ ਜੀ। ਲੈ ਆ ਕਿਹੜੀ ਮੈਂ ਦਾ? ਕਿਹੜੀ ਮੱਝ ਹੈ ਜੀ? अलग रखो ना ਇਹ ਲੈ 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 ए हां रखो ना अलग ही थाई करो ਇਹ ਇੱਕ ਮੱਝ ਦਾ? जी जी ਇਹ ਕਿਹੜੀ ਕਿਹੜੀ ਦਾ? ਦਾ ਬਾਈ? ऐसे रे ना ਸ਼ੇਰੀ ਮੱਝ ਸ਼ੇਰੀ ਦਾ। ਮਾਸ਼ਾ केड़ी बच गई हुन ਸ਼ੇਰੀ ओ दा आवे और ले सेरियां ते ਇਹ ਕਿਹੜੀ ਦਾ ਹੈ? ਸ਼ੇਰੀ ਵੱਡੀ ਸ਼ੇਰੀ ਹੈ ਅੰਦਰ। ਚੱਲ ਪਹਿਲੇ ਨੰਬਰ ਤੇ ਆ ਲੈ ਪਾਓ ਇੱਧਰ ਪਹਿਲੇ ਨੰਬਰ ਤੇ ਜਿਹੜੀ ਮੈਂ ਉਹ ਇਸ ਵਾਪਸ ਪਾਓ ਬਈ। सारी आ गई ਉਹ ਲੈਰੀ ਛੋਟੀ ਸੀ। ਵੱਡੀ ਸ਼ੇਰੀ ਉਹ ਵੱਡੀ ਸ਼ੇਰੀ ਦਿਖੀ ਛੋਟੀ ਸੀ। ਜ਼ੀਰੋ ਟੂ ਜੀ। ਕੰਡਾ ਦੇਖ ਸਕਦੇ ਨੇ ਜਨਾਬ ਤੁਸੀਂ ਜ਼ੀਰੋ ਤੇ ਆਏ। 7 में ही ਹੋਣੀਆਂ ਨੇ। ਹੋ ਗਿਆ ਪੂਰੀ। हो गया चलो ए जीरो हो गया गंडा 4 हाँ 5 6 7 चलो ਜ਼ੀਰੋ ਬੋਲੋ ਜੀ ਪਹਿਲੇ ਮੈਂ। ਵੱਡੀ ਪਿਆਰੀ ਲਿਆਓ। ਵੱਡੀ ਪਿਆਰੀ ਬੜੀ ਲਿਆਓ। ਪਿਆਰੀ। ਪਾ नाल दो दे भी ਇਹ ਵੀ ਦੁੱਧ ਨਾਲ ਲਿਆਓ ਨਾ ਪਿਆਰੀ ਦਾ। ਇਹ ਵੱਡੀ ਪਿਆਰੀ ਦਾ ਦੁੱਧ ਮਾਸ਼ਾਅੱਲਾ ਜੀ। चंगी तरह साफ कर दे 16 ਕਿਲੋ 800 ਗ੍ਰਾਮ। ਮਾਸ਼ਾਅੱਲਾ 16 ਕਿਲੋ 800 ਗ੍ਰਾਮ ਜਨਾਬ ਵੱਡੀ ਪਿਆਰੀ। ਪਿਆਰੀ ਦਾ। ਕੰਡੇ ਵਾਲਾ ਗੜਵੀਆਂ ਵਾਲਾ ਨੇ। ਕਮਲੀ ਲੈ ਹੁਣ। ਕੰਡਾ ਵੀ ਵਿਖਾ ਲਿਆ।
ਦੋਸਤਾਂ ਨੇ ਜਨਾਬ ਸ਼ੌਕੀਆ ਤਾਰ ਆਏ ਆ ਤੇ ਹਾਜੀ ਸਾਹਿਬ ਕੋਲੋਂ ਬੜੀ ਸਖਤੀ ਨਾਲ ਤੇ ਬੜੇ ਤੋਨੇ ਨਾਲ ਅਸਾਂ ਹੀ ਚੁਆਈਆਂ ਤੇ ਆਏ ਵੀ ਰੱਬੂ ਹੈ ਤੇ ਵੱਡੀ ਪਿਆਰੀ ਦਾ ਹੈ ਜੀ 16 ਕਿਲੋ ਕਿੰਨਾ 800 ਗ੍ਰਾਮ ਜਨਾਬ ਵੱਡੀ ਪਿਆਰੀ 16 ਕਿਲੋ 800 ਗ੍ਰਾਮ ਬਈ ਸਾਈਡ ਤੇ ਤਾਂ ਉਹ ਕੰਡਾ ਉਹਨਾਂ ਨੂੰ ਦੇਖਣ ਦਿਓ ਨਾ ਇਹ ਕਿਹੜੀ ਮਾਝ ਦਾ ਹੈ ਜੀ ਕਮਲੀ ਮਾਝ ਦਾ ਹੈ ਜਨਾਬ ਇਹਦੇ ਜ਼ੀਰੋ ਕਰੋ ਜ਼ੀਰੋ ਇਹਦੇ ਮਾਸ਼ਾਅੱਲਾ ਜੀ ਬਾਕੀ ਵੀ ਲਾਓ 50 ਗ੍ਰਾਮ ਦਾ ਤਾਂ ਦੇਰ ਬਾਅਦ ਹਾਂਜੀ ਮਾਸ਼ਾਅੱਲਾ ਜੀ 14800 ਅਜੇ ਆ ਸਾਫ ਹੋ ਰਿਹਾ ਬਸ ਠੀਕ ਹੈ ਸਾਫ ਆ ਪਿੱਛੇ ਆ ਨਾ ਥੋੜੀ ਇੱਧਰ ਵੀ ਜਮਾਈ ਰਖਾਇਆ ਸਾਫ ਕਰੇ ਕਿੰਨਾ ਕਮਲੀ ਮੱਝ 14 ਕਿਲੋ 850 ਗ੍ਰਾਮ 50 ਚਲੋ ਵੀ ਲਾਓ ਨਹੀਂ ਅਲਹਮਦੁਲਿਲਾ ਵੱਡੀ ਪਿਆਰੀ ਆਮ ਚੋਈ ਨਾਰਮਲ ਦੇ ਵਿੱਚ ਹਾਂਜੀ ਬਿਲਕੁਲ ਜੀ 32 ਕਿਲੋ ਬਾਤ ਲੈਣੀ ਸੀ ਮਾਸ਼ਾਅੱਲਾ 34 ਕਿਲੋ 800 ਗ੍ਰਾਮ 34 ਕਿਲੋ ਪਲੱਸ ਹਾਂ ਛੋਟੀ ਪਿਆਰੀ ਆਪਣਾ ਛੋਟੀ ਪਿਆਰੀ ਇਹ ਕਿਹੜੀ ਦਾ ਇਹ ਜਨਾਬ ਛੋਟੀ ਪਿਆਰੀ ਮੱਝ ਦਾ ਦੁੱਧ ਕੰਡਾ ਵੀ ਖਾ ਲੈ ਕੰਡਾ ਵੀ ਵੇਖ ਲਓ ਜ਼ੀਰੋ ਤੇ ਔਰ ਇਹ ਵੀ ਖਿਆਲ ਰੱਖਣਾ ਹੈ ਜਨਾਬ ਗੜਵੀਆਂ ਨਹੀਂ ਵੱਜ ਰਹੀਆਂ ਕੰਡੇ ਦੇ ਦੁੱਧ ਤੋਲਾ ਜਾ ਰਹੀ ਮਾਸ਼ਾਅੱਲਾ ਛੋਟੀ ਪਿਆਰੀ ਢਾਲਣ ਮਾਸ਼ਾਅੱਲਾ ਸਾਫ ਕਰ ਆ ਗਾਰੋ ਗੁੜੇ ਰਮਜ਼ਾਨ ਕੋ ਰਮਜ਼ਾਨ ਕਿਹਦੇ ਕੀ ਹੈ ਆ ਮੇਰੇ ਰਮਜ਼ਾਨ ਮਾਸ਼ਾਅੱਲਾ ਮਾਸ਼ਾਅੱਲਾ 14550 ਹੋ ਜਾਏ ਇੱਕ ਮਿੰਟ ਅਜੇ ਜਨਾਬ 50 ਗ੍ਰਾਮ ਇੱਧਰ ਵੀ ਹੈ ਰੌਲਾ ਦੱਸੋ ਬੜਾ ਪਾ ਲਿਆ ਹਾਂਜੀ ਹਾਂਜੀ ਪੱਕੀ ਜਿਵੇਂ ਸਮਝੋ ਆਹ ਖੂਹ ਜਿਹੜੀ ਤੇ ਬਾਲਟੀ ਜਿੰਦੇ 15 14 ਕਿਲੋ ਪਾਉਂਦਾ ਹੈ ਤੋ ਸਾਡੇ ਵਾਲੀ ਆਈਡੀਆ ਨਹੀਂ ਉਹਦੇ ਤਾਂ 16 ਕਿਲੋ ਵਾਹ ਜੀ ਦਿਖਾਏ 14500 14600 ਚਲੋ ਜੀ ਇਹ ਕਿਹੜੀ ਬਾਤ ਛੋਟੀ ਪਿਆਰੀ 14600 ਛੋਟੀ ਪਿਆਰੀ ਚਲੋ ਜੀ ਲੈ ਵੱਡੀ ਸਰੀ ਵੱਡੀ ਸਰੀ ਵੱਡੀ ਸ਼ਹਿਰੀ ਦੂਰ ਆਂਡਿਓ ਵੱਡੀ ਸ਼ੇਰੀ ਆਓ ਬਈ ਵੱਡੀ ਤੂੰ ਇੱਕ ਚਾਹ ਨਾ ਪਰਾਂ ਕਰ ਪਾਗਲ ਚੱਲ ਜੀ ਆ ਵੱਡੀ ਸ਼ੇਰੀ ਦਾ ਦੁੱਧ ਹੈ ਜਨਾਬ ਮਾਸ਼ਾਅੱਲਾ ਮਾਸ਼ਾ ਨੀਲੀ ਇਹਨਾਂ ਨੇ ਰੌਲਾ ਮੇਰੇ ਗੱਲ ਬੜਾ ਪਾ ਲਿਆ ਹਾਂਜੀ ਨੀਲੇ ਵਾਲੇ ਦੀ ਤੋੜ ਆ ਗਿਆ ਚਵਾਈ ਕਰਾਉਣ ਅਚਾਨਕ ਹੈ ਅਸੀਂ ਘਰ ਵਾਲਾ ਮੁਕਾਮੂ ਆਇਆ ਜੀ ਤਾਂ ਨਾ ਰੌਲਾ ਮੁੱਕੇ ਅਈ ਦੁੱਧ ਬਣੀ ਵੇਣ ਆਇਆ ਜਿਵੇਂ ਆਈ ਸਾਹਿਬ ਆ ਮਿੰਦੇ ਪਿਆ ਨਾ ਇਵੇਂ ਬਣੀ ਵੇਣ ਸਾਫ ਕਰ ਉਹ ਹਲਾ ਕਹਿ ਰਹਾ ਨੇ ਬੂਟਾ ਮਾਰ ਸੀ ਆ ਸਾਫ ਕਰੋ ਕਿੱਥੇ ਅੰਗਲਾ ਮਾਰੋ ਹੁਣ ਅਈ ਗੁੱਡੇ ਬਈ ਵੱਡੀ ਸਹਿਰੀ ਵੱਡੀ ਸ਼ੇਰੀ ਕਿੰਨਾ ਭਾਈ ਨਹੀਂ ਬਤਾਇਆ ਯਾਰ ਤੁਸੀਂ 14150 ਚਲੋ ਜੀ ਵੱਡੀ ਸ਼ੇਰੀ ਲੈ ਵੱਡੀ ਸੇਰੀ ਕਿਹੜੀ ਹੈ? ਹੁਣ ਕਿਹੜੀ ਆਣੀ ਹੁਣ ਕਿਹੜੀ ਹੁਣ ਕਿਹੜੀ ਆਉਣੀ ਹੁਣ ਡੋਲੀ ਲੈ ਬਈ ਜਵਾਨ ਡੋਲੀ ਮੱਝ ਦਾ ਦੁੱਧ ਲੈ ਡੋਲੀ ਅੱਗੇ ਲਾਇਆ ਵੀ ਬਸ ਕੰਡਾ ਜ਼ੀਰੋ ਕਰਿਆ ਕੰਡਾ ਜ਼ੀਰੋ ਪਰਾਂ ਹਟ ਗਿਆ ਕਰੋ ਕੰਡੇ ਨੂੰ ਡੋਲੀ ਮੱਝ ਦਾ ਦੁੱਧ ਜਨਾਬ ਡੋਲੀ ਮੱਝ ਮੁੰਡਾ ਮੇਰਾ ਕਹਿੰਦਾ ਨਹੀਂ ਚੱਲ ਮੈਂ ਕਿਹਾ ਵੀ ਹੁਣ ਕਿਵੇਂ ਰੋਕਦੇ ਨਹੀਂ ਲਈ ਇਹਨੇ ਹਾਂ ਤੂੰ ਪਟਵਾਦਾ ਮੈਨੂੰ ਬਈ ਤੂੰ ਤਾਂ ਤਕੜਾ ਬੰਦਾ ਇਹਨਾਂ ਨੇ ਕਦੋਂ ਅਸੀਂ ਤਾਂ ਮਾਫੀ ਨਹੀਂ ਦੇਣੀ ਹਾਂ ਇਹਨਾਂ ਮਾਵੀ ਨਹੀਂ ਦੇਣੀ ਨਹੀਂ ਮੁੰਡਾ ਸੱਚਾ ਹੈ ਨਾ ਵੀ ਅਚਾਨਕ ਛਾਪਾ ਲਾਇਆ ਹਾਂ ਹੈ ਮੁੰਡਾ ਇਹ ਗੱਲ ਨੂੰ ਸੱਚਾ ਹੈ ਲਾਇਆ ਅਚਾਨਕ ਹੀ ਹੈ ਹਾਂ ਜੀ ਚੱਲ ਕੋਈ ਨਹੀਂ ਕਿਹੜਾ ਬਈ ਇਹ? फिर भी अच्छी परफॉर्मेंस है बहुत अच्छी ਮੱਝਾਂ ਦੀ ਕੋਈ ਤਿਆਰੀ ਨਹੀਂ ਹੈਗੀ ਅਚਾਨਕ ਮੱਝਾਂ ਚਵੀ ਰਹੀਆਂ 14600 ਕਬੂਤਰੀ ਲੈ ਆਓ ਇਹਦਾ ਕਿੰਨਾ ਹੋਇਆ 14600 डोली का 14600 ਇਹ ਜਨਾਬ ਕਬੂਤਰੀ ਮੱਝ ਦਾ ਦੁੱਧ
ਉਹ ਜੀਰ ਦੇ ਫੀਜੇ ਕੋਈ ਨਾ ਇਹ ਤੇ ਤੂੰ ਮਾਰ ਇਹ ਕੋਈ माशाल्लाह 14,150 ਕਿੰਨਾ ਹੈ ਨਾ कबूतरी 14,150 ਇਹ ਕਿਹੜੀ ਨੇ कबूतरी ਚਲੋ ਜੀ छोटी सेरी ਛੋਟੀ ਸੇਰੀ ਛੋਟੀ ਸੇਰੀ ਲਾਓ ਬਈ माशाल्लाह ਛੋਟੀ ਸੇਰੀ नहीं सेव नहीं होनी माशाल्लाह छोटी सेरी लाओ अब बाकी दूध भी माज का नाम की है छोटी सेरी छोटी शेरी सेरी सेरी माशाल्लाह जी 14 किलो 300 ग्राम ਹਾਂਜੀ ਹਾਂਜੀ ਇਹ ਪੰਜਾਬ ਨਾਲ ਨਹੀਂ ਕਰ ਛੱਡਦੇ ਨਹੀਂ ਛੱਡਦੇ ਇੱਕ ਦੂਸਰੇ ਵੇਖੇ ਨਾ ਬੱਚੇ ਖਾਂ ਹਾਂਜੀ ਇਹ ਤਾਂ बड़ी प्यारी वधी सारा 14 किलो 300 ग्राम ਇਹ ਦਾ 50 350 होगी 14 किलो 350 ग्राम माशाल्लाह माशाल्लाह जी बड़ी प्यारी वध गई सारे नाल कितना दूध बड़ी 16 किलो 800 ग्राम माशाल्लाह ਮਾਸ਼ਾਅੱਲਾ कमली दा 14 किलो 850 ग्राम माशाल्लाह ਹੋਰ ਇਕਾਰੀ ਹੈ ਭਈਆ ਅੱਗੇ ਆ ਗਈ ਛੋਟੀ ਪਿਆਰੀ ਉਹ ਭਾਈ ਹਲੇ ਮਾਸ਼ਾਅੱਲਾ ਇੱਕ ਭਾਈ एक माज पई है जी माशाल्लाह ਹੀਰ हीर ਨਾਮ ਨਹੀਂ ਲਿਖਾਇਆ ਤੁਸੀਂ ਹੀਰ ਮੱਝ ए जनाब हीर दा दूध ਹੀਰ ਦਾ ਨਾਂ ਨਾਲ ਹੋਏ ਸਿਆਲ ਦੇ ਹੋਰ ਵੀ ਰਹਿ ਗਈ ਉਹ ਵੀ ਨਹੀਂ ਸੋਚ माशाल्लाह ਖੜੀ ਹੈ इंदा जनाब दूध है 9 किलो 200 ग्राम 9 किलो 200 ਵੇਖ ਮਾਜ ਭੁੱਲ ਗਏ ਹਾਂ, ਖੜੀ ਹੈ ਸਾਰਾ ਜਨ ਹਾਂਜੀ ਆ ਕਰੀ ਇੱਕ ਵੱਡੀ ਜੀ ਖੈਰ ਹੁਣ ਦੱਸ ਲਓ ਜੀ ਉਹਨਾਂ ਦੇ ਹੁਣ ਦੱਸੋ ਜੀ बड़ी प्यारी 16 किलो 800 ग्राम होया जी माशाल्लाह माशाल्लाह कमली दा 14 किलो 850 ग्राम होया जी माशाल्लाह छोटी प्यारी दा 14 किलो 600 ग्राम होया जी ਵੱਡੀ ਸੇਰੀ 14 किलो 150 ग्राम होया जी ਇਹ ਹਾਜੀ ਸ਼ੌਕਤ ਸਾਹਿਬ ਦੀਆਂ ਮੱਝਾਂ ਹਨ ਜੀ ਅੱਜ ਅਸੀਂ ਉੱਥੇ ਮੁਲਤਾਨ ਗਏ ਹੋਏ ਹਾਂ ਜੀ ਹਾਂਜੀ ਮੁਲਤਾਨ ਨਾਮ ਹੀ ਦੱਸੀਏ ਅੱਗੇ ਜੀ ਡੋਲੀ 14 किलो 600 ग्राम होया जी माशाल्लाह। ਕਬੂਤਰੀ 14 किलो 150 ग्राम होया जी ਤੇ ਛੋਟੀ ਸੇਰੀ 14 किलो 350 ग्राम होया जी ਅੱਗੇ ਹੀਰ 9 किलो 200 ग्राम ਫਲਾਣੇ ਬੰਦੇ ਨੇ ਤੇ ਇਹ ਮੱਝਾਂ ਜੀ ਮਾਸ਼ਾਅੱਲਾ ਅੱਜ ਹੀ ਇੱਥੇ ਰਾਮ ਲਗਾਉਣਾ ਸਹੀ ਤਰ੍ਹਾਂ ਨਾਲ ਮੁਲਤਾਨ ਤੋਂ ਮਾਸ਼ਾਅੱਲਾ ਉਹਨਾਂ ਦੀਆਂ ਮੱਝਾਂ ਦੀ ਲਾਈਵ ਚਵਾਈ ਦੋਸਤਾਂ ਨੂੰ ਕਰਾਉਂਦੇ ਪਏ ਆ ਤੇ ਅਚਾਨਕ ਹੀ ਜਿਹੜਾ ਨਾ ਇਹ ਕੋਈ ਚਵਾਈ ਦਾ ਟਾਈਮ ਨਹੀਂ ਜਾਂ ਕੋਈ ਕਿਸੇ ਵਜ੍ਹਾ ਤੋਂ ਮੱਝਾਂ ਠਲਾਈਆਂ ਨਹੀਂ ਗਈਆਂ ਇਹ ਹਲਫੀਆਂ ਸੀ ਕੋਈ ਤਕਰੀਬਨ 20-25 ਬੰਦੇ ਖਲੋਤੇ ਆ ਦੋਸਤਾਂ ਨੂੰ ਇਹ ਦਸੀਏ ਕਿੰਨਾ ਚੋਂ ਜ਼ਿਲ੍ਹਿਆਂ ਦੇ ਤੇ ਇਹ ਦੱਸ ਦਿਓ ਨਾ ਜਿੱਥੇ ਆਪੋ ਇਲਾਕੇ ਦੇ ਵਿੱਚੋਂ ਬੰਦੇ ਆਤੇ ਤੇ ਵੈਸੇ ਸ਼ੌਕੀਆ ਆਏ ਤਾਂ ਉਹਨਾਂ ਕਾਜ ਨਹੀਂ ਤੇ ਸ਼ੌਕੀਆ ਚਵਾਈ ਵੀ ਕਰਵਾਓ ਚ ਸਾਨੂੰ ਇੱਥੇ ਕੰਡੇ ਤੇ ਉਹਨਾਂ ਕਾ ਮਾਰੋ ਇੱਧਰ ਆ ਜਾਓ ਨਾ ਸਾਹਮਣੇ ਇੱਧਰ ਇੱਥੇ ਆ ਜਾਓ ਜੀ ਸਾਰੇ ਅਸੀਂ ਜੀ ਮਾਸ਼ਾਅੱਲਾ ਸਰਗੋਦੇ ਤੋਂ ਆਏ ਆ ਮੁਹੰਮਦ ਬਸ਼ੀਰ ਅਲਮਰੂ ਬਸ਼ੀਰਾ ਜੀ ਜਨਾਬ ਅਸੀਂ ਸਿਰਫ ਸ਼ੌਕ ਵਾਸਤੇ ਆਏ ਸੀ ਅੱਗੇ ਵੀਡੀਓ ਵੇਖੀਆਂ ਸੀ ਸਰਦਾਰ ਸਾਹਿਬ ਦੀਆਂ ਅੱਜ ਆ ਕੇ ਲਾਈਵ ਚਵਾ ਕੇ ਚੈੱਕ ਕਰਕੇ ਮਾਸ਼ਾਅੱਲਾ ਮਾਸ਼ਾਅੱਲਾ ਅਸੀਂ ਖੁਸ਼ ਹੋਏ ਆ ਕਿ ਸਾਡੀ ਸੋਚ ਤੋਂ ਵੱਧ ਵਜ੍ਹਾ ਨੇ ਦੁੱਧ ਦਿੱਤਾ माशाल्लाह ਮਾਸ਼ਾਅੱਲਾ ਆਮ ਲਓ ਜੀ ਭਾਈ ਜਾਨ ਤੁਸੀਂ ਕਿੱਥੋਂ ਆਏ ਨੇ ਅਸੀਂ ਕਮਾਲੀਏ ਤੋਂ ਆਏ ਹਾਂ ਜੀ ਰਾਵੀ ਬੈਲਟ ਤੋਂ ਤੇ ਹਾਜੀ ਸਾਹਿਬ ਉਹਨਾਂ ਦੀ ਅਚਾਨਕ ਆ ਚੁਆਈ ਕਰਵਾਈ ਹੈ ਤੇ ਵਿਜ਼ਿਟ ਤੇ ਆਏ ਹਾਂ ਤੇ ਮਾਸ਼ਾਅੱਲਾ ਅੱਛੀ ਚੁਆਈ ਹੋਈ ਹੈ ਤੇ ਮਾਸ਼ਾਅੱਲਾ ਦਿਲ ਖੁਸ਼ ਹੋਇਆ ਹੈ ਤੇ ਬੜਾ ਵੇਖ ਕੇ ਜਿਹੜਾ ਨਾ ਮਾਸ਼ਾਅੱਲਾ ਮੱਝੀ ਤੇ ਬੜਾ ਫਾਰਮਿੰਗ ਵੇਖ ਕੇ ਬੜਾ ਦਿਲ ਖੁਸ਼ ਹੋਇਆ ਤੇ ਹਾਜੀ ਸਾਹਿਬ ਨੂੰ ਅੱਲਾਹ ਪਾਕ ਇੱਜ਼ਤ ਦਿੱਤੀ ਹੈ ਤੇ ਇਸ ਤੋਂ ਜ਼ਿਆਦਾ ਦੇਵੇ ਆਮੀਨ ਅਸੀਂ ਕਮਲੀ ਮਾਜ ਵਾਸਤੇ ਮੁਬਾਰਕ ਦੇਣ ਆਇਆ ਹਾਂ ਤੇ ਬਾਰ-ਬਾਰ ਹਾਜੀ ਸਾਹਿਬ ਨੂੰ ਮੁਬਾਰਕ ਹੋ ਹਾਂਜੀ ਅਸੀਂ ਕੋਟੂ ਤੋਂ ਆਏ ਮਾਸ਼ਾਅੱਲਾ ਅਲਹਮਦੁਲਿਲਾ ਅੱਗੇ ਵੀ ਆਂਦੇ ਰਹਿੰਦੇ ਹਾਂ ਅੱਜ ਵੀ ਅਸੀਂ ਆਏ ਸੇ ਉਮਰਤ ਵਾਲਨ ਉਹਦੀ ਮੁਬਾਰਕ ਦੇਵਣ ਔਰ ਕਮਲੀ ਮਾਜਦੀ ਪਿਆਰੀ ਮਾਜਦੀ ਮਾਸ਼ਾਅੱਲਾ ਈਦ ਦੀ ਵੀ ਸਾਰੇ ਦੋਸਤਾਂ को अल्हम्दुलिल्लाह बहुत रूह खुश होए देख के
ਇਹ ਆਮ ਚੋਈ ਨਾਰਮਲ ਚੋਈ ਕਿਸੇ ਕਿਸੇ ਦੇ ਜਾਨਵਰ ਇਵੇਂ ਕਰਾਂਦੇ ਨੇ ਤੇ ਹਰ ਕਿਸੇ ਦਾ ਇਵੇਂ ਨਹੀਂ ਕਰਾਂਦਾ ਮਾਸ਼ਾਅੱਲਾ। ਬਿਲਕੁਲ। ਪਿਆਰੀ ਵੱਡੀ ਨੇ 16 ਕਿਲੋ 800 ਗ੍ਰਾਮ ਬੜਾ ਦੁੱਧ ਹੈ। ਅਚਾਨਕ ਹੈ ਕੋਈ ਟਾਈਮ ਨਹੀਂ ਕੋਈ ਸਾਡਾ ਖੁਰਾਕ ਨਹੀਂ ਸੀ ਆਵੜਦਾ। ਅਲਹਮਦੁਲਿल्लाह ਬੜਾ ਰੋਕ ਹੋ ਹਾਂਜੀ ਅਚਾਨਕ ਤਿਆਰੀ ਤੋਂ ਬਗੈਰ ਹਾਂਜੀ ਮਿਹਰਬਾਨੀ। ਕਾਲੇ ਖਾਂ ਤੂੰ ਆਪਣਾ ਦਾਰੂ ਕਰਾ ਦੇ ਮੈਂ ਤਾਂ ਅੱਗੇ ਸਾਰੀ ਦੁਨੀਆ ਜਾਣਦੀ ਹਾਈ ਸਾਹਿਬ ਤੇ ਇਹ ਨੀਲੀ ਤੋਂ ਧੱਕੇ ਜਨਾਬ ਮੁੱਕੀ ਨਾਲ ਮੈਂ ਹੀ ਚੁਆਈਆਂ ਉੱਤੇ ਪਿੰਡ ਤੋਂ ਹਾਜੀ ਕਾਲੇ ਖਾਂ ਸਿਆਲ ਸਾਹਿਬ ਔਰ ਮਾਰ ਕਾਲੇ ਖਾਂ ਸਿਆਲ ਅਸੀਂ ਕਾਫੀ ਦਿਨਾਂ ਤੋਂ ਸਾਨੂੰ ਸ਼ੌਕ ਆ ਹਾਜੀ ਸਾਹਿਬ ਦੀਆਂ ਮੱਝਾਂ ਦਾ ਵਿਜ਼ਿਟ ਕਰਨ ਤੇ ਵੀ ਅੱਜ ਸਾਡਾ ਸ਼ੌਕ ਪੂਰਾ ਹੋ ਗਿਆ ਮਾਸ਼ਾਅੱਲਾ। ਦਿਲ ਦੇ ਜਿਹੜਾ ਨਾ ਸ਼ੌਕ ਆ ਜੋ ਪੂਰਾ ਹੋਇਆ ਕਿ ਮੱਝਾਂ ਸੀ ਅੱਗੇ ਵੇਖਦੇ ਆਸੇ ਬਸ ਬੱਕਰੀਆਂ ਜਿਹੜੀਆਂ ਮੱਝਾਂ ਵੇਖਦੇ ਆਸੇ। ਅੱਜ ਦੋਸਤਾਂ ਨੇ ਵੀ ਵਿਖਾਸ ਹੈ ਜਿਹੜੇ ਸਾਡੇ ਛੋਟੇ ਸਾਡੇ ਭਾਈ ਹੈਗੇ ਨੇ ਜਿਨ੍ਹਾਂ ਨੂੰ ਨਹੀਂ ਪਤਾ ਮੱਝਾਂ ਦਾ, ਨਵੇਂ ਸ਼ਿਕਾਰੀ ਹਜ਼ਰਾਤ, ਉਹਨਾਂ ਨੇ ਦੱਸਣਾ ਹੈ ਕਿ ਉਸਤਾਦ ਤੋਂ ਬਿਨਾ ਗੱਲ ਨਹੀਂ ਬਣਦੀ। ਇਹ ਸਾਰਿਆਂ ਦਾ ਇੱਥੇ ਅੱਜ ਕਿੰਗ ਆਫ ਨੀਲੀ ਹਾਜੀ ਸ਼ੌਕਤ ਡੋਗਰ ਸਾਹਿਬ ਇਹ ਉਸਤਾਦ ਹੈਗੇ ਨੇ। ਬਾਕੀ ਹਰ ਬੰਦਾ ਸ਼ੌਕਤ ਡੋਗਰ ਬਣਨਾ ਚਾਹੁੰਦਾ ਹੈ, ਕੋਈ ਬਣ ਨਹੀਂ ਸਕਦਾ। ਬਿਲਕੁਲ ਉਸਤਾਦ ਮੰਨ ਸਕਦੇ ਹਾਂ, ਅੰਦਰੋਂ ਅੰਦਰੀ ਭਾਵੇਂ ਮੰਨ ਸਕਦੇ ਹਾਂ ਸ਼ਗੀਰਦ ਬਣਾਵਾਂਗੇ। ਬਾਕੀ ਸ਼ਾਗਿਰਦ ਬਣਨ ਵਾਸਤੇ ਹਾਜ਼ਰ ਹੈ। ਆਜੋ ਇੱਥੇ ਬਾਰੇ ਲੋ ਸਾਰੇ ਦੋਸਤਾਂ ਦੀ ਅਚਾਨਕ ਤੁਸੀਂ ਭਾਈ ਰਾਵੀ ਵਾਲਿਆਂ ਨੇ ਕੋਟਦੂ ਵਾਲਿਆਂ ਨੇ ਇਹਨਾਂ ਨੇ ਕਿਹਾ ਜੀ ਸਵੇਰ 8 ਵਜੇ ਮੈਂ ਆਣਾ ਹੈ। ਇਹਨਾਂ ਨੇ ਕਿਹਾ ਮੈਂ ਆਣਾ, ਤੁਸੀਂ ਕਾਲੇ ਖਾਨ ਨੇ। ਇਹ ਤੁਹਾਡਾ ਕੀ ਨਾਮ ਹੈ ਪੁੱਤਰ? ਹਸਨ ਰਜ਼ਾ ਤੇਰੀ ਕਿਹੜੀ ਉਹ ਚੈਨਲ ਕਿਹੜਾ ਹੈ? ਆਪਣਾ ਪਾਕਪਤਨ ਪੰਜਾਬ ਪਾਕਪਤਨ ਪੰਜਾਬ ਟੀਵੀ। ਤੁਹਾਡਾ ਤੁਸੀਂ ਆਏ ਹੋ ਇਹ ਭਾਈ ਹੋਰੀ ਸਰਗੋਦੇ ਤੋਂ ਜੀ। ਇਹ ਵੀ ਮੱਝਾਂ ਦੇ ਇੱਕ ਸਿਲਸਿਲੇ 'ਚ ਤੇ ਬਹਰਹਾਲ ਸਭ ਦੀ ਮਿਹਰਬਾਨੀ ਤੁਸੀਂ ਆਏ ਹੋ। ਚਲੋ ਚੁਆਈ ਦਾ ਟਾਈਮ ਥਾ ਠੀਕ ਹੈ। ਇਹ ਸਾਡੇ ਇੱਕ ਮਾਝੇਲਾ ਵੀ ਬਹੁਤ ਅਜ਼ੀਮ ਇਨਸਾਨ ਹੈ, 100 ਮਾਝੇਲਾ ਵੀ। ਬਿਲਕੁਲ। ਮੈਂ ਫਿਰ ਵੀ ਦੋਸਤਾਂ ਨੂੰ ਪੈਗਾਮ ਦਵਾਂਗਾ ਅੱਛੀ ਨਸਲ ਹੋਵੇ, ਅੱਛੀਆਂ ਕੁਆਲਿਟੀ ਵਾਲੀਆਂ ਮੱਝਾਂ ਹੋਣ। ਹਮੇਸ਼ਾ ਗੱਲ ਤਾਂ ਬਣਦੀ ਹੈ। ਮੈਂ ਤੇ ਚੁੱਪ ਹਾਂ, ਮੈਂ ਤੇ ਚੁੱਪ ਕੀਤਾ। ਸਰਗੋਦੇ ਵਾਲੇ ਵੀ ਬੋਲ ਰਹੇ ਨੇ, ਨੀਲੀ ਵਾਲੇ ਵੀ ਬੋਲ ਰਹੇ ਨੇ, ਕੋਟਦੂ ਵਾਲੇ ਬੋਲ ਰਹੇ ਨੇ, ਰਾਵੀ ਵਾਲੇ ਵੀ ਬੋਲ ਰਹੇ ਨੇ ਬਿਲਕੁਲ ਤੇ ਸਾਰੇ ਦੋਸਤ। ਮੈਂ ਨਹੀਂ ਕਿਸੇ ਨੂੰ ਬੁਲਾਇਆ, ਅੱਲਾ ਗਵਾਹ ਹੈ ਤੁਸੀਂ ਮੌਜੂਦ ਹੋ। ਮੱਝਾਂ ਬੁਲਾਉਂਦੀਆਂ ਪਈਆਂ ਨੇ। ਮੱਝਾਂ ਉਹ ਤੁਸੀਂ ਆਪ ਵੇਖ ਲਓ ਤੇ ਤੁਸੀਂ ਸਾਰੇ ਬਰੀਡਰ ਵੀ ਵੇਖ ਲਏ ਨੇ, ਮੱਝਾਂ ਵੀ ਵੇਖ ਲਈਆਂ ਨੇ। ਹਮੇਸ਼ਾ ਜਬ ਤੱਕ ਨਸਲੀ ਬਰੀਡਰ ਨਹੀਂ ਹੋਏਗਾ ਚੰਗੀ ਮੱਝ ਪੈਦਾ ਨਹੀਂ ਹੋ ਸਕਦੀ। ਪੁਰਾਣੇ ਪਾ ਕੇ ਨਾ ਨਸਲ ਤੇ ਨਸਲ ਜਾਂਦੀ ਹੈ। ਤੁਸੀਂ 4 ਬਰੀਡਰ ਦੇਖੀ ਖੜੇ ਹੋ, ਮੱਝਾਂ ਦੇਖੀ ਖੜੇ ਹੋ, ਜੋਟੀਆਂ ਦੇਖੀ ਖੜੇ ਹੋ। 60 ਜੋਟੀ ਪੈਦਾ ਕਰਕੇ ਅਲਹਮਦੁਲਿल्लाह ਅੱਜ ਵੀ ਪਹਿਲੇ ਵੀ ਸਾਰੀ ਜ਼ਿੰਦਗੀ ਦਿਖਾਉਂਦੇ ਰਹੇ ਹਾਂ, ਦਿਖਾਉਂਦੇ ਰਵਾਂਗੇ। ਇੱਕ ਸ਼ੌਕ ਹੈ, ਜਨੂਨ ਹੈ ਤੇ ਇਹ ਮੁਸਲਮਾਨ ਕੋਈ ਬੰਦਾ ਇਹ ਨਹੀਂ ਗੱਲ ਕਰ ਸਕਦਾ ਕਿ ਭਈ ਇਹ ਝੂਠ ਹੈ ਇੱਥੇ ਆ, ਇਹ ਹਕੀਕਤ ਹੈ ਆ। ਅਸੀਂ ਇੱਥੇ ਆਏ ਆ ਤੇ ਕੋਈ ਬੰਦਾ ਸਾਬਿਤ ਨਹੀਂ ਕਰ ਸਕਦਾ ਕਿ ਭਈ ਹਾਜੀ ਸਾਹਿਬ ਹੋਰੀ ਕੋਈ 2 ਨੰਬਰੀ ਕਰਕੇ ਮੈਨੂੰ ਨਾ ਅਲਹਮਦੁਲਿल्लाह ਪੁੱਤਰ ਮੈਨੂੰ ਪੂਰਾ ਜ਼ਮਾਨਾ ਮੈਨੂੰ ਇਹ ਜ਼ਮਾਨਾ ਹਕੀਕਤ ਹੈ ਆ। ਅਸੀਂ ਰਾਵੀ ਤੋਂ ਆਏ ਆ, ਇਹ ਹਕੀਕਤ ਹੈ ਆ। ਮੱਝ ਨੇ 16 ਕਿਲੋ ਆ ਤੇ 800 ਗ੍ਰਾਮ ਉਤਰੇ ਬੜੀ ਦਫਾ ਅਲਹਮਦੁਲਿल्लाह ਬੜੇ ਗਰਾ ਕਿਸੇ ਤਿਆਰੀ ਤੋਂ ਬਗੈਰ ਅਚਾਨਕ ਚੁਆਈ ਹੋਈ ਹੈ। ਬੋਲ ਹੋਵੇ ਤਾਂ ਇੱਥੇ ਆ ਕੇ ਚੁਆਈ ਕਰਾ ਸਕਦਾ। ਜਦੋਂ ਮੈਂ ਤੇ 5000 ਦਫਾ ਬਿਸਮਿਲ੍ਲਾ ਪੂਰੇ ਪਾਕਿਸਤਾਨ ਚੋਂ ਬਿਸਮਿਲ੍ਲਾ ਮੇਰੇ ਕਿਸੇ ਦਾ ਦੋਸਤ ਦਿਲ ਕਰ ਦੋ ਦਿਨ ਰਾਤ ਹਰ ਟਾਈਮ ਇਜਾਜ਼ਤ ਹੈ, ਹਰ ਟਾਈਮ। ਇੱਕ ਦਫਾ ਨਹੀਂ, 2 ਦਫਾ ਨਹੀਂ। ਇੱਕ ਗੱਲ ਹੋਰ ਵੀ ਸੁਣ ਲਓ ਯਾਰੋ, ਮੈਂ ਅਗਰ ਕਹਿਣਾ ਹੋਣਾ ਕੋਈ ਚੰਗੀ ਮੱਝ ਹੋਵੇ ਤਾਂ ਮੈਂ ਲੈਣ ਨੂੰ ਵੀ ਤਿਆਰ ਹਾਂ। ਇਹ ਮੇਰਾ ਨੰਬਰ 0300 630 1797 ਕਾਲੇ ਖਾਂ ਜੀ ਜੀ ਹਾਈ ਸਾਹਿਬ ਦੇ ਮੱਝ ਕੋਈ ਚੰਗੀ ਹੋਵੇ ਨਾ ਕਾਲ ਦੇ ਹਾਈ ਸਾਹਿਬ ਕੋ ਛਿਲਾ ਨਿਸਾਇਆ ਤਾਂ ਇਤੋਂ ਲਾਓ ਬਿਸਮਿਲ੍ਲਾ। ਤੇ ਮੈਂ ਪਤਾ ਕਿ ਮੇਰਾ ਤਾਂ ਹੈ ਹੀ ਇਸ਼ਕ ਮੱਝਾਂ ਨਾਲ। ਬਿਲਕੁਲ ਐਵੇਂ ਗੱਲ ਹੈ। ਤੇ ਕਿਸੇ ਕੋਲ ਚੰਗੀ ਮੱਝ ਹੋਵੇ ਤਾਂ 0300 630 1797 ਮੈਂ ਅੱਜ ਵੀ ਹਾਜ਼ਰ ਹਾਂ, ਪਹਿਲੇ ਵੀ ਹਾਜ਼ਰ ਹਾਂ। ਮੇਰਾ WhatsApp ਵੀ ਇਸੇ ਤੇ ਮੱਝ ਭਿਜਵਾਓ, ਮੈਂ ਹਾਜ਼ਰ ਹਾਂ। ਅਸਾਂ ਜਨਾਬ ਸਰਗੋਦੇ ਤੋਂ ਆਇਆ, ਅਚਾਨਕ ਆਇਆ। ਸਿਰਫ ਮੱਝਾਂ ਵੇਖੀਆਂ ਨੇ ਆ ਕੇ ਤੇ ਅਸਾਂ ਇਹਨਾਂ ਦਾ ਟਿਕਟਾਕ ਦੇ ਵੇਖੀਆਂ ਨੇ ਮੱਝਾਂ, ਇਹਨਾਂ ਨਾਲ ਰਾਬਤਾ ਹੋਇਆ। ਅਸੀਂ ਆਏ ਸਿਰਫ ਸ਼ੌਕ ਕਰਨ ਵਾਸਤੇ, ਵੇਖਣ ਵਾਸਤੇ। ਲੋਕ ਇਹ ਦੱਸਦੇ ਸਨ ਵੀ ਮੱਝਾਂ ਹੈ ਨੇ। ਅਸਾਂ ਕਿਹਾ ਜਿੰਨਾ ਚਿਰ ਆਪ ਜਾ ਕੇ ਅੱਖਾਂ ਨਾਲ ਨਾ ਵੇਖੀਏ ਉਹਨਾਂ ਚਿਰ ਅਸੀਂ ਮੁਤਮਿਨ ਨਹੀਂ ਹੁੰਦੇ। ਕੀ ਨਾਂ ਜਨਾਬ ਦਾ? ਮੇਰਾ ਨਾਮ ਮਲਕ ਇਲਿਆਸ ਜਨਾਬ, 107 ਜਨੂਬੀ ਸਰਗੋਦਾ ਤੋਂ। ਤੇ ਮੱਝਾਂ ਫਿਰ ਵੇਖੀ ਬਸ਼ੀਰ ਅਹਿਮਦ ਬਸ਼ੀਰਾ ਜੀ 112 ਜਨੂਬੀ ਤੋਂ। ਮਾਮਾ ਦਾ ਬਦਲ 112 ਜਨੂਬੀ ਤੋਂ। ਫਿਰ ਮੱਝਾਂ ਵੇਖੀਆਂ ਨੇ? ਮੱਝਾਂ ਵੇਖੀਆਂ ਜੀ, ਪਸੰਦ ਆਈਆਂ ਨੇ। ਬਰੀਡਰ ਤੁਹਾਡੇ ਬਹੁਤ ਅੱਛੇ ਨੇ ਅਲਹਮਦੁਲਿल्लाह, ਬਹੁਤ ਅੱਛਾ ਸ਼ੌਕ ਹੈ ਤੁਹਾਡਾ। ਜਿੰਨਾ ਕੋਈ ਸੁਣਦੇ ਥੇ ਜਾਂ ਕੋਈ ਉਹ ਨਹੀਂ ਬੜਾ ਦਿਲ ਰਾਜ਼ੀ ਹੋਇਆ ਆ ਕੇ ਜਨਾਬ ਵੇਖ ਕੇ ਤੇ ਤੁਹਾਡੀਆਂ ਮੱਝਾਂ ਬਹੁਤ ਅੱਛੀਆਂ ਨੇ। ਅੱਲਾਹ ਪਾਕ ਤੁਹਾਡੇ ਨਸੀਬ ਕਰੇ ਤੇ ਅਸਾਂ ਆਂਦਾ ਵੀ ਮਿਲਦੇ ਰਵਾਂਗੇ ਇਨਸ਼ਾਅੱਲਾਹ ਤਾਲਾ। ਸਾਨੂੰ ਵੀ ਸ਼ੌਕ ਹੈ ਇਸ ਚੀਜ਼ ਦਾ। ਮੱਝਾਂ ਵਾਲਿਆਂ ਦੀ ਸਾਰੀ ਇੱਕ ਮੱਝ ਵਾਲੇ ਵੀ ਮੈਨੂੰ ਅਜ਼ੀਮ ਹੈ, 100 ਮੱਝ ਵਾਲਾ ਵੀ। ਤੇ ਸਾਰੇ ਦੋਸਤਾਂ ਨੂੰ ਮੇਰਾ ਇੰਡੀਆ ਤੋਂ ਬੜੇ ਦੋਸਤ ਆਪਣਾ ਮੁਹੱਬਤ ਰੱਖਦੇ ਨੇ, ਉਹਨਾਂ ਸਾਰਿਆਂ ਨੂੰ ਮੈਂ ਸਲਾਮ ਪੇਸ਼ ਕਰਦਾ। ਸਾਡੇ ਪਾਕਿਸਤਾਨ ਦੇ ਸਾਡੇ ਸ਼ੌਕੀਨ ਜਿੰਨੇ ਨੇ, ਇਸ ਗੱਲ ਨੂੰ ਫੇਰ ਕਵਾਂਗਾ ਛੱਡ ਦਿਓ, ਮੱਝ ਤੇ ਕੰਮ ਕਰੋ, ਮੱਝ ਦਿਖਾਓ।
ਨਾ ਇਸ ਗੱਲ ਨੂੰ ਫੜੋ ਇੱਕ ਦੂਸਰੇ ਨੂੰ ਉੱਚਾ ਨੀਵਾਂ ਕਰਨ। ਮੱਝ ਦਿਖਾਣ, ਜਦ ਤੱਕ ਮੱਝ ਨਹੀਂ ਹੋਏਗੀ ਕੋਈ ਬੰਦਾ ਕਬੂਲ ਨਹੀਂ ਕਰੇਗਾ। ਜਦ ਤੱਕ ਮੱਝ ਦੁੱਧ ਕੰਡੇ ਤੇ ਚੜੇਗਾ। ਅੱਜ ਇੱਕ ਦੌਰ ਐਸਾ ਆ ਗਿਆ, ਕੀ ਕਰੀਏ? ਕੋਈ ਨੀਲੀ ਦਾ ਕੋਈ ਰਾਵੀ ਦਾ ਕੋਈ ਚੱਕਰ ਨਹੀਂ। ਕੋਈ ਚੱਕਰ ਨਹੀਂ। ਬਰੀਡ ਤਿਆਰ ਕਰੋ, ਆਪਣੀਆਂ ਨਸਲਾਂ ਤਿਆਰ ਕਰੋ, ਸਾਰੇ ਭਾਈ ਅੱਛੀਆਂ ਮੱਝਾਂ ਤਿਆਰ ਕਰੋ, ਭਾਈ ਉਹਨਾਂ ਨੂੰ ਪੇੜੇ ਲਿਆਓ, ਸ਼ੌਕ ਕਰੋ ਉਹਨਾਂ ਦਾ। ਤੁਹਾਨੂੰ ਤਾਂ ਬੰਦੇ ਕੋਈ ਮੁਕਾਬਲਾ ਨਹੀਂ, ਮੇਰਾ ਮਤਲਬ ਹੈ ਸ਼ੌਕ ਕਰਨਾ ਚਾਹੀਦਾ, ਅੱਛੀ ਬਾਤ ਹੈ, ਅੱਛਾ ਸ਼ੌਕ ਹੈ। ਤੁਹਾਨੂੰ ਤੇ ਬੰਦੇ ਫਿਰ ਛੱਡ ਦਿੰਦੇ ਨੇ, ਮੈਨੂੰ ਤਾਂ ਬੰਦੇ ਅੱਜ ਤੱਕ ਅੱਗੇ ਲਾਇਆ ਹੋਇਆ ਬਈ ਕੰਡੇ ਦੇ ਦੁੱਧ ਚੜੇ, ਕੰਡੇ ਦੇ ਦੁੱਧ ਚੜੇ। ਮੈਂ ਤਾਂ ਭਾਈਜਾਨ ਅੱਜ ਤੱਕ ਅੱਗੇ ਲੱਗਿਆ ਹੋਇਆ। ਸਾਰੇ ਅਜ਼ੀਮ ਨੇ। ਭਾਈ ਸਾਹਿਬ ਮਾਸ਼ਾਅੱਲਾ ਬੜੀ ਖੁਸ਼ੀ ਹੋਈ ਮਿਲ ਕੇ। ਅਸੀਂ ਕੱਲ ਹੀ ਤੁਹਾਡੇ ਨਾਲ ਨੈਟ ਤੇ ਤੁਹਾਨੂੰ ਵੇਖਿਆ ਹੈ, ਤੁਹਾਡਾ ਇੰਟਰਵਿਊ ਸੁਣਿਆ ਹੈ, ਤੁਹਾਡਾ ਜੋ ਵੀ ਹੈ ਸਪੀਚ ਸੀ ਅਸੀਂ ਸੁਣ ਕੇ ਸਾਨੂੰ ਇੰਨਾ ਅੱਛਾ ਲੱਗਾ ਹੈ ਨਾ। ਅਸੀਂ ਭਾਈ ਨੂੰ ਆਖਿਆ ਵੀ ਠੀਕ ਹੈ, ਭਾਈ ਨੇ ਆਖਿਆ ਚੱਲਦੇ ਅਸੀਂ ਮੱਝਾਂ ਵੇਖ ਕੇ ਆਉਣੀਆਂ ਨੇ, ਤੇ ਦਿਲ ਖੁਸ਼ ਹੋਇਆ ਹੈ। ਬਹੁਤ ਅੱਛੀ ਨਸਲ ਦੀਆਂ ਮੱਝਾਂ ਨੇ, ਔਰ ਜਿਸ ਤਰ੍ਹਾਂ ਦੇ ਸੁਣਿਆ ਸੀ ਨਾ ਉਸ ਤੋਂ ਵੱਧ ਪਾਇਆ ਹੈ। ਅੱਲਾਹ ਪਾਕ ਤੁਹਾਨੂੰ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਦੇਵੇ ਤੇ ਆਮੀਨ ਆਮੀਨ। ਸਾਡੀ ਦੁਆ ਹੈ ਸਾਨੂੰ ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਕੋਈ ਯਾਦ ਹੋ ਭਾਈਓ। ਇਹ ਤੁਹਾਨੂੰ ਪੁੱਤਰ ਕੀ ਨਾਮ ਦੱਸਿਆ? ਹਸਨ ਰਜ਼ਾ। ਹਸਨ ਇੱਕ ਗੱਲ ਯਾਦ ਰੱਖੀ, ਇੰਜ ਕਰਕੇ ਬਰੀਡਰ, ਇੰਜ ਕਰਕੇ ਪਹਿਲਣਾ ਮੱਝਾਂ, ਦੂਜਣਾ ਮੱਝਾਂ, ਤੀਸਰੇ ਵਾਰੇ ਮੱਝਾਂ, ਰਿਕਾਰਡ ਵਾਲੀਆਂ ਮੱਝਾਂ, ਇਹ ਇੱਕ ਤੁਹਾਡੇ ਸਾਹਮਣੇ ਲਿਆ ਰਹੀਆਂ ਤੁਸੀਂ ਆ ਕੇ ਅਚਾਨਕ ਚੋ ਵੀ ਲਈਆਂ ਨੇ। ਬਿਲਕੁਲ ਬਹੁਤ ਔਖਾ ਕੰਮ ਹੈ। ਬਿਲਕੁਲ ਜੀ। ਹਰ ਸ਼ੈ ਜਿਹਨੇ ਜਿਹਦਾ ਕੋਈ ਸਵਾਲ ਪੁੱਛਿਆ ਹੈ ਨਾ, ਕਿਸੇ ਨੇ ਪੁੱਛਿਆ ਜੋਟੀ ਦਿਖਾ, ਉਹਨੂੰ ਜੋਟੀ ਦਿਖਾਈਏ। ਕਿਸੇ ਨੇ ਪੁੱਛਿਆ ਬਰੀਡਰ ਦਿਖਾ, ਉਹਨੂੰ ਬਰੀਡਰ ਦਿਖਾਇਆ। ਕਿਸੇ ਨੇ ਪੁੱਛਿਆ ਦੂਸਰਾ ਬਰੀਡਰ ਦਿਖਾ, ਉਹਨੂੰ ਦੂਸਰਾ ਦਿਖਾਇਆ। ਕਿਸੇ ਨੇ ਪੁੱਛਿਆ ਹੋਰ ਬਰੀਡਰ ਦਿਖਾ, ਉਹ ਦਿਖਾਇਆ। ਕਿਸੇ ਨੇ ਕਿਹਾ 10ਵੇਂ ਸੂਏ ਲਈ ਮਾਈ ਦਿਖਾ। ਕਿਸੇ ਨੇ ਰਿਕਾਰਡ ਪੁੱਛੇ ਨੇ। 20-22 ਸਾਲ ਤੋਂ ਭਾਈਜਾਨ ਇੰਜ ਫਸਾਇਆ ਹੋਇਆ ਮੈਨੂੰ ਤੇ ਸਭ ਦਾ ਖਾਦਮ ਬਣ ਕੇ ਇੰਜ ਕਰਕੇ। ਜੋ ਤੁਹਾਡੇ ਸਰਗੋਦੇ ਦਾ ਪਿਛਲੇ ਦਿਨ ਸ਼ਾਇਦ ਸੱਧੂ ਸਾਹਿਬ ਸਾਡੇ ਬੜੇ ਪਿਆਰੇ ਅਜ਼ੀਮ ਦੋਸਤ ਨੇ, ਉਹਨਾਂ ਨੇ ਕਿਹਾ ਜੀ ਇਹ ਰਮਜ਼ਾਨ ਤੋਂ ਪਹਿਲੇ ਆਏ ਨੇ, ਮੈਂ ਮੱਝਾਂ ਚੋਣੀਆਂ ਨੇ, ਅਚਾਨਕ ਆਏ ਨੇ। ਮੱਝਾਂ ਚੋਈਆਂ ਨੇ, 4 ਬੰਦੇ ਮੌਜੂਦ ਥੇ। ਮੱਝਾਂ ਚੋ ਕੇ ਇੱਥੇ ਸਾਰਾ ਉਹ ਸਰਗੋਦੇ ਇਹਨਾਂ ਨੂੰ ਪੁੱਛੋ ਵੀ ਕੀ ਰਿਕਾਰਡ। ਅਸਾਂ ਵੀ ਅਚਾਨਕ ਆਇਆ ਨਾ ਜੀ। ਹਰ ਵਕਤ ਸਾਨੂੰ ਤੇ ਲੋਕਾਂ ਨੇ ਨਾ ਕਾਲੇ ਖਾਂ ਫੜਿਆ ਹੋਇਆ ਹੈ ਸਾਹਮਣੇ ਕਟਾਰੇ ਦੇ ਕਿ ਮੇਰਾ ਅੱਲਾਹ ਸਭ ਨੂੰ ਅੱਲਾਹ ਰਿਜ਼ਕਾਂ ਬਖਸ਼ੇ ਨਾ ਜੀ, ਉਹਨੂੰ ਇੱਜ਼ਤ ਅੱਲਾਹ ਬਖਸ਼ੇ। ਲਓ ਜੀ ਸਾਰੇ ਦੋਸਤਾਂ ਨੂੰ ਤੁਹਾਨੂੰ ਅੱਲਾਹ ਤਾਲਾ ਇੱਜ਼ਤ ਬਖਸ਼ੇ। ਸਾਰੇ ਦੋਸਤਾਂ ਨੂੰ ਸਲਾਮ ਦੇਣਾ ਮੇਰਾ। ਮਿਹਰਬਾਨੀ, ਸ਼ੁਕਰੀਆ। ਲਓ ਜੀ ਕਾਲੇ ਖਾਂ।